ਸਿਆਣੇ ਕਹਿੰਦੇ ਨੇ ਜਾਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ। ਇਹਨਾਂ ਸਤਰਾਂ ਦੀ ਇਨ ਬਿਨ ਉਦਾਹਰਣ ਦੇਖਣ ਨੂੰ ਮਿਲੀ ਸਨਅਤੀ ਸ਼ਹਿਰ ਲੁਧਿਆਣਾ ਦੇ ਸ਼ਕਤੀ ਨਗਰ ਇਲਾਕੇ ਵਿੱਚ, ਜਿੱਥੇ ਇੱਕ ਕੂੜੇ ਦੇ ਢੇਰ ਵਿੱਚ ਸੁੱਟੀ ਨਵਜਾਤ ਬੱਚੀ, ਜ਼ੋਰਾਂ ਦਾ ਮੀਂਹ ਅਤੇ ਕੁੱਤਿਆਂ ਦਾ ਇਲਾਕਾ ਹੋਣ ਦੇ ਬਾਵਜੂਦ ਵੀ ਜਦੋਂ ਬੱਚੀ ਨੂੰ ਚੁੱਕ ਕੇ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਤਾਂ ਡਾਕਟਰਾਂ ਨੇ ਬੱਚੀ ਦੀ ਹਾਲਤ ਦਰੁਸਤ ਦੱਸੀ। ਅਸਲ ਵਿੱਚ ਫੈਕਟਰੀ ਵਿੱਚ ਕੰਮ ਕਰਦਾ ਇੱਕ ਮਜ਼ਦੂਰ ਕ੍ਰਿਸ਼ਨ ਕੁਮਾਰ ਜਦੋਂ ਫੈਕਟਰੀ ਤੋਂ ਘਰ ਖਾਣਾ ਖਾਣ ਆ ਰਿਹਾ ਸੀ ਤਾਂ ਸ਼ਕਤੀ ਨਗਰ ਵਿੱਚੋਂ ਲੰਘਦੀ GT ਰੋਡ ਤੇ ਲੱਗੇ ਕੂੜੇ ਦੇ ਢੇਰ ਵਿੱਚੋਂ ਉਸਨੂੰ ਬੱਚੇ ਦੇ ਰੋਣ ਦੀ ਆਵਾਜ਼ ਆਈ ਸੀ। ਜਿਸ ਤੋਂ ਬਾਅਦ ਕ੍ਰਿਸ਼ਨ ਕੁਮਾਰ ਨੇ ਕੋਲ ਜਾ ਕੇ ਵੇਖਿਆ ਤਾਂ 2-3 ਦਿਨਾਂ ਦੀ ਬੱਚੀ ਤੌਲੀਏ ਵਿੱਚ ਲਪੇਟ ਕੇ ਕੂੜੇ ਵਿੱਚ ਸੁੱਟੀ ਪਈ ਸੀ। ਜਿਸ ਤੋਂ ਬਾਅਦ ਕ੍ਰਿਸ਼ਨ ਕੁਮਾਰ ਬੱਚੀ ਨੂੰ ਚੁੱਕ ਕੇ ਘਰ ਲੈ ਗਿਆ ਅਤੇ ਪੁਲਿਸ ਨੂੰ ਇਤਲਾਹ ਕੀਤੀ ਗਈ। ਮੇਰਾ ਨਾਮ ਜੀ ਕ੍ਰਿਸ਼ਨ ਕੁਮਾਰ ਹੈ ਜੀ। ਮੈਂ ਫੈਕਟਰੀ ਤੋਂ ਲੰਚ ਕਰਨ ਲਈ ਦੁਪਹਿਰ ਨੂੰ 1:30 ਵਜੇ ਘਰ ਜਾ ਰਿਹਾ ਸੀਗਾ। ਜਦੋਂ ਲੰਘਦਾ ਕੋਲ ਦੀ ਮੈਨੂੰ ਬੱਚੇ ਦੀ ਆਵਾਜ਼ ਆਈ ਰੋਣ ਦੀ, ਉਹ ਤੌਲੀ ਦੇ ਵਿੱਚ ਲਿਪਟਿਆ ਹੋਇਆ ਸੀ। ਮੈਂ ਬੱਚੇ ਨੂੰ ਉਠਾਇਆ, ਉਠਾਉਣ ਤੋਂ ਬਾਅਦ ਉਹਨੂੰ ਘਰ ਲੈ ਕੇ ਗਿਆ, ਤੌਲੀਆ ਚੇਂਜ ਕੀਤਾ, ਕੱਪੜੇ ਚੇਂਜ ਕੀਤੇ ਉਹਦੇ। ਉਸ ਤੋਂ ਬਾਅਦ ਮੈਂ ਟਿੱਬਾ ਰੋਡ ਥਾਣੇ 'ਤੇ ਗਿਆ। ਥਾਣੇ ਦੇ ਵਿੱਚ ਐਪਲੀਕੇਸ਼ਨ ਲਿਖਾਉਣ ਤੋਂ ਬਾਅਦ ਆਪਾਂ ਸਿਵਲ ਹੋਸਪਿਟਲ ਟ੍ਰੀਟਮੈਂਟ ਵਾਸਤੇ ਆ ਗਏ ਉਹਨਾਂ ਬੱਚੇ ਨੂੰ ਭੇਜ ਤੋਂ ਨਾਲ। ਹਾਂਜੀ, 1-2 ਦਿਨ ਦਾ ਹੈ ਜੀ, ਲੜਕੀ ਹੈ ਜੀ। ਹਾਂਜੀ, 1-4 ਡਾਕਟਰਾਂ ਦਾ ਕਹਿਣਾ ਠੀਕ ਹੈ, ਬੱਚਾ ਸਾਹ ਚੱਲ ਰਹੇ ਵਧੀਆ ਠੀਕ ਹੈ। ਹਾਂਜੀ, ਨਹੀਂ ਜੀ ਕੋਈ ਇਹਦੇ ਬਾਰੇ ਕੋਈ ਗੱਲ ਨਹੀਂ। ਮਾਮਲਾ ਸਾਹਮਣੇ ਆਉਂਦਿਆਂ ਹੀ ਪੁਲਿਸ ਨੇ ਤੁਰੰਤ ਕਾਰਵਾਈ ਕਰਦਿਆਂ ਬੱਚੀ ਸਥਾਨਕ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਈ, ਜਿੱਥੇ ਕਿ ਡਾਕਟਰਾਂ ਨੇ ਬੱਚੀ ਦੀ ਹਾਲਤ ਖਤਰੇ ਤੋਂ ਬਾਹਰ ਦੱਸੀ ਹੈ। ਹਾਂਜੀ ਸਰ, ਜਿਹੜੀ ਬੱਚੀ ਲੈਂਦੀ, ਕੀ ਮਾਮਲਾ, ਕਿੱਥੋਂ ਬੱਚਾ ਮਿਲਿਆ ਤੇ ਕੌਣ ਲੈ ਗਿਆ ਤੇ ਕਿਹੜੇ ਹਸਪਤਾਲ ਦਾਖਲ ਹੈ? ਇਹ ਆਪਣੇ ਕ੍ਰਿਸ਼ਨ ਕੁਮਾਰ ਜੀ ਆਪਣੇ ਸੁਭਾਸ਼ ਨਗਰ ਦੇ ਸੀਗੇ। ਉਹ ਕਿਤੇ ਉੱਥੇ ਸੁਭਾਸ਼ ਨਗਰ ਗਲੀ ਨੰਬਰ 10 ਤੇ ਕੂੜਾ ਡੇਮ ਆ, ਉੱਥੇ ਕਿਤੇ ਇਹ ਬਾਥਰੂਮ ਕਰਦਾ ਸੀ। ਇਹਨੇ ਤੌਲੀਏ 'ਚ ਬੇਟੀ ਕੋਈ ਦੇਖਿਆ ਕਿ ਕੀ ਆ, ਅਤੇ ਇਹਨੇ ਖੋਲ੍ਹ ਕੇ ਦੇਖਿਆ ਤਾਂ ਬੱਚਾ ਸੀ, ਗੁੜੀਆ ਸੀ ਛੋਟੀ, 1-2 ਦਿਨ ਦੀ। ਅਤੇ ਇਹਨਾਂ ਨੇ ਫਿਰ ਚੱਕੀ ਦੇ ਲਿਆ ਕੇ ਫਿਰ ਆਪਣੇ ਘਰ ਲੈ ਗਏ, ਅਤੇ ਉੱਥੇ ਜਾ ਕੇ ਨਵਾ ਧੁਆਏ, ਕੱਪੜੇ ਪਾ ਕੇ ਇਹ ਚੌਂਕੀ ਟਿੱਬਾ ਲਿਆ। ਟਿੱਬਾ ਲੈ ਕੇ ਅਤੇ ਫਿਰ ਮੇਰੀ ਡਿਊਟੀ ਲੱਗੀ, ਮੈਂ ਫਿਰ ਅਫਸਰਾਂ ਦੇ ਨੋਟਸ 'ਤੇ ਆ ਕੇ ਫਿਰ ਮੈਂ ਇਹਨੂੰ ਸਿਵਲ ਹਸਪਤਾਲ ਲਿਆ, ਜਿਹੜੀ ਕਿ ਹੁਣ ਜਰੇ ਇਲਾਜ ਹੈ ਜੀ। ਡਾਕਟਰ ਦਾ ਕਹਿਣਾ ਕਿ ਇਹ ਆ ਜੀ ਕਿ ਇਹਦਾ ਹੁਣ ਟ੍ਰੀਟਮੈਂਟ ਜੀ ਡਾਕਟਰ ਵੱਲੋਂ ਚੱਲ ਰਿਹਾ ਜੀ ਪੂਰਾ। ਮਾਮਲਾ ਦਰਜ ਕਰ ਲਿਆ? ਹਾਂ, ਮਾਮਲਾ ਦਰਜ ਹੋ ਰਿਹਾ ਜੀ, ਹੋ ਗਿਆ ਜੀ, ਇਹਦੇ ਬਿਆਨਾਂ 'ਤੇ ਜੀ, ਕਿਸ਼ਨ ਲਾਲ ਦੇ ਬਿਆਨਾਂ 'ਤੇ ਮੁਕੱਦਮਾ ਦਰਜ ਹੋ ਗਿਆ। ਜ਼ਿਕਰਯੋਗ ਹੈ ਕਿ ਜਿਸ ਵੇਲੇ ਬੱਚੀ ਮਿਲੀ ਉਸ ਤੋਂ ਪਹਿਲਾਂ ਜ਼ੋਰਦਾਰ ਬਾਰਿਸ਼ ਹੋਈ ਸੀ, ਪਰ ਤੇਜ਼ ਬਾਰਿਸ਼ ਹੋਣ ਤੋਂ ਬਾਅਦ ਵੀ ਬੱਚੀ ਬਿਲਕੁਲ ਠੀਕ ਠਾਕ ਸੀ। ਇਸ ਦੇ ਨਾਲ ਹੀ ਇਹ ਜ਼ਿਕਰ ਕਰਨਾ ਵੀ ਬਣਦਾ ਹੈ ਕਿ ਜਿਸ ਕੂੜੇ ਦੇ ਢੇਰ 'ਤੇ ਬੱਚੀ ਨੂੰ ਸੁੱਟਿਆ ਗਿਆ ਸੀ ਉਸ ਥਾਂ 'ਤੇ ਅਕਸਰ ਕੁੱਤੇ ਘੁੰਮਦੇ ਰਹਿੰਦੇ ਨੇ, ਪਰ ਤੇਜ਼ ਬਾਰਿਸ਼ ਹੋਣ ਕਾਰਨ ਕੁੱਤੇ ਵੀ ਉੱਥੇ ਨਹੀਂ ਸਨ, ਜਿਸ ਤੋਂ ਸਾਫ਼ ਜ਼ਾਹਿਰ ਹੁੰਦਾ ਕਿ ਜਿਸ ਨੂੰ ਸਾਈਨੇ ਰੱਖਣਾ ਹੋਵੇ ਉਸਨੂੰ ਕੋਈ ਨਹੀਂ ਮਾਰ ਸਕਦਾ। ਬਿਊਰੋ ਰਿਪੋਰਟ, D5 ਚੈਨਲ, ਪੰਜਾਬੀ।